ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਅੱਜ ਦੇ ਇਸ ਪ੍ਰੋਗਰਾਮ ਵਿੱਚ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਲਈ ਪਹੁੰਚੇ ਹੋਏ ਨੇ ਰਮਨ ਸਾਹਨੀ ਦੇ ਮਦਰ ਰਾਜਨ ਸਾਹਨੀ, ਜਿਹੜੇ ਕਿ ਸਾਨੂੰ ਦੱਸਣਗੇ ਕਿ ਉਹ ਜੋ ਪਾਰਟਿਸਪੇਟ ਕਰਨ ਜਾ ਰਹੇ ਨੇ ਮਿਸ ਕੈਨੇਡਾ ਯੂਨੀਵਰਸ ਪੇਜੈਂਟ ਦੇ ਵਿੱਚ, ਉਹਨਾਂ ਦਾ ਕੀ ਬੈਕਗਰਾਊਂਡ ਹੈ ਅਤੇ ਕਿਉਂ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਜਿਹੜੀ ਬੇਟੀ ਹੈਗੀ ਹੈ ਉਹ ਇਸ ਟਾਈਟਲ ਨੂੰ ਜਿੱਤ ਸਕੇ, ਆਓ ਇਸ ਬਾਰੇ ਕੁਝ ਗੱਲਬਾਤ ਕਰਦੇ ਹਾਂ ਰਾਜਨ ਸਾਹਨੀ ਨਾਲ। ਵੈਲਕਮ ਟੂ ਦ ਪ੍ਰੋਗਰਾਮ ਜੀ। ਥੈਂਕ ਯੂ ਜੀ ਹਰਪ੍ਰੀਤ ਜੀ, ਵੈਰੀ ਹੈਪੀ ਟੂ ਬੀ ਹੇਅਰ। ਥੈਂਕ ਯੂ। ਸੋ ਰਮਨ ਬਾਰੇ ਸਾਨੂੰ ਦੱਸੋ ਜੀ ਕਿ ਰਮਨ ਦਾ ਕੀ ਪਿਛੋਕੜ ਹੈਗਾ ਅਤੇ ਉਹਨਾਂ ਦਾ ਇੰਟਰਸਟ ਇਸ ਪਾਸੇ ਕਿਵੇਂ ਬਣਿਆ? ਠੀਕ ਹੈ ਜੀ, ਹੋਰ ਰਮਨ ਮੇਰੀ ਵੱਡੀ ਬੇਟੀ ਹੈ, 23 ਸਾਲਾਂ ਦੀ ਹੈਗੀ ਹੈ, ਉਹ ਕੰਮ ਕਰ ਰਹੀ ਹੈ ਐਜ਼ ਅ ਰਿਜ਼ਰਵਰ ਇੰਜੀਨੀਅਰ। ਓਕੇ। ਔਰ ਉਹਨਾਂ ਦਾ ਇੰਟਰਸਟ ਇਸ ਪਾਸੇ ਅਚਾਨਕ ਹੀ ਬਣ ਗਿਆ ਸੀ, ਮੈਨੂੰ ਤਾਂ ਕੁਛ ਖਾਸ ਪਤਾ ਨਹੀਂ ਸੀ। ਉਹਨਾਂ ਨੇ ਇੱਕ ਦਿਨ ਮੈਨੂੰ ਦੱਸਿਆ ਵੀ ਮੋਮ ਮੈਂ ਪੈਜੈਂਟ ਵਿੱਚ ਮੈਂ ਹਿੱਸਾ ਲੈਣਾ ਚਾਹੁੰਦੀ ਹਾਂ। ਫਿਰ ਮੈਂ ਪੁੱਛਿਆ ਕਿਉਂ, ਤੁਸੀਂ ਕੰਮ ਵੀ ਕਰ ਰਹੇ ਹਾਂ, ਤੁਹਾਡੀ ਪੜ੍ਹਾਈ ਵੀ ਅੱਛੀ ਹੈ, ਤੁਹਾਡਾ ਧਿਆਨ ਇਸ ਪਾਸੇ ਕਿਸ ਤਰ੍ਹਾਂ ਹੋਇਆ? ਬਿਲਕੁਲ। ਐਂਡ ਪਰ ਰਮਨ ਦਾ ਮੈਨੂੰ ਪਤਾ, ਉਹਨੇ ਵੀ ਕਾਫੀ ਵਾਲੰਟੀਅਰਿਜ਼ਮ ਕੀਤੀ ਹੈਗੀ ਹੈ। ਸ਼ੀ ਇਜ਼ ਰੀਅਲੀ ਇੰਟਰਸਟਿਡ ਇਨ ਸਟੈਮ ਐਡਵੋਕੇਸੀ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਐਂਡ ਮੈਥ, ਖਾਸ ਕਰਕੇ ਫੋਰ ਗਰਲਸ। ਓਕੇ। ਔਰ ਕਹਿ ਰਹੀ ਸੀ ਜਿਹੜਾ ਮਿਸ ਕੈਲਗਰੀ ਦੀ ਪੋਜੀਸ਼ਨ ਹੈਗੀ ਹੈ, ਇੱਕ ਪਲੈਟਫਾਰਮ ਹੈਗੀ ਹੈ ਜਿਸ ਦੇ ਨਾਲ ਤੁਸੀਂ ਆਪਣੀ ਕੋਈ ਵੀ ਮੈਸੇਜ ਤੁਸੀਂ ਅੱਗੇ ਕਰ ਸਕਦੇ ਹਾਂ। ਰਾਈਟ। ਸੋ ਸ਼ੀ ਸਟਡ ਫੋਰ ਮਿਸ ਕੈਲਗਰੀ ਐਂਡ ਸ਼ੀ ਵਨ। ਸੋ ਸ਼ੀ ਇਜ਼ ਮਿਸ ਕੈਲਗਰੀ 2019 ਐਂਡ ਨਾਲ ਨਾਲ ਵੀ ਆਪਣਾ ਵਾਲੰਟੀਅਰ ਕੰਮ ਕਰ ਰਹੀ ਹੈ, ਕੰਮ ਵੀ ਕਰ ਰਹੀ ਹੈ ਫੁੱਲ ਟਾਈਮ। ਸੋ ਨਾਓ ਸ਼ੀ ਇਜ਼ ਕੰਪੀਟਿੰਗ ਇਨ ਦ ਮਿਸ ਕੈਨੇਡਾ ਯੂਨੀਵਰਸ ਪੇਜੈਂਟ। ਓ ਦੈਟਸ ਵੰਡਰਫੁਲ। ਸੋ ਇਹ ਜਿਹੜਾ ਪੇਜੈਂਟ ਹੈ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿੱਥੇ ਹੋਏਗਾ ਅਤੇ ਇਹਦੇ ਵਿੱਚ ਹੁੰਦਾ ਕੀ ਹੈਗਾ? ਪੇਜੈਂਟ ਹੋਏਗਾ ਟੋਰਾਂਟੋ 'ਚ ਇਨ ਮਿਡ ਅਗਸਟ, ਅਗਸਟ 15th ਟੂ ਦੀ 18th। ਔਰ ਜਿਵੇਂ ਪੇਜੈਂਟਸ ਹੁੰਦੇ ਹੈਗੇ ਆ, ਦੇਰ ਇਜ਼ ਅ ਹਿਊਮੈਨੀਟੇਰੀਅਨ ਐਸਪੈਕਟ ਟੂ ਇਟ, ਦੇਰ ਇਜ਼ ਅ ਬਿਊਟੀ, the interview, the intelligence aspect to it. Right. Aur Raman kayi mahinyan di taiyari kar rahi hai for this pageant. Aam taur te jadon pageants di gal karne hai ta times have changed, but still mind de vich hunda ki it's just a display of beauty, that's it. But that brain part jada hai ga, oh vi assi dekhde ha ki kafi ud utte vi focus kita janda hai, te fir chunan to baad they become more of an ambassador for some charities ya jada goodwill waste kuch na kuch kaam karde ne. So eh jada pageant hai ga, kon karwanda hai ga, te ide vich ਜਿੱਤਣ ਤੋਂ ਬਾਅਦ ਇਸ ਟਾਈਟਲ ਨੂੰ ਫਿਰ ਕੀ ਹੁੰਦਾ? ਵਿਲ ਸ਼ੀ ਗੋ ਐਂਡ ਕੰਪੀਟ ਐਟ ਦਿਸ ਇਜ਼ ਦ ਨੈਸ਼ਨਲ ਵਨ ਔਰ ਦਿਸ ਇਜ਼ ਦ ਮਿਸ ਯੂਨੀਵਰਸ ਵਨ ਜਿਹੜਾ ਹੁੰਦਾ ਹੈ? ਦਿਸ ਇਜ਼ ਅ ਨੈਸ਼ਨਲ ਪੇਜੈਂਟ ਜੀ, ਔਰ ਇਟਸ ਇਨ ਟੋਰਾਂਟੋ। ਐਂਡ ਜਿਵੇਂ ਤੁਸੀਂ ਕਹਿ ਰਹੇ ਆ, ਇਟਸ ਨਾਟ ਜਸਟ ਅਬਾਊਟ ਬਿਊਟੀ, ਅੱਜ ਕੱਲ੍ਹ ਸਭ ਕੁਛ ਹੁੰਦਾ ਹੈ, ਬ੍ਰੇਨਸ, ਇੰਟੈਲੀਜੈਂਸ, ਹਿਊਮੈਨੀਟੇਰੀਅਨ ਐਸਪੈਕਟਸ ਵੀ, ਤੁਸੀਂ ਸੋਸਾਇਟੀ ਲਈ ਤੁਸੀਂ ਕੀ ਕਰ ਰਹੇ ਹਾਂ। ਰਾਈਟ। ਔਰ ਮੈਂ ਵੀ ਬਿਕੋਜ਼ ਆਈ ਐਮ ਹਰ ਮਦਰ, ਮੈਂ ਉਹਨੂੰ ਕਿਹਾ ਸੀ ਵੀ ਜੇ ਤੁਸੀਂ ਇਹ ਕੰਮ ਕਰਨਾ ਹੈ ਅੱਛੀ ਤਰ੍ਹਾਂ ਕਰੋ। ਰਾਈਟ। ਐਂਡ ਜੋ ਤੁਹਾਡਾ ਪਲੈਟਫਾਰਮ ਹੈਗਾ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥ, ਐਡਵੋਕੇਸੀ, ਖਾਸ ਕਰਕੇ ਫੋਰ ਵੁਮੈਨ, ਤੁਸੀਂ ਅੱਛੀ ਤਰ੍ਹਾਂ ਇਸ ਪਾਸੇ ਧਿਆਨ ਦੇਣਾ। ਔਰ ਜੇ ਰਮਨ ਅੱਗੇ ਚਲ ਗਏ, ਸ਼ੀ ਵਿਨਸ ਅ ਮਿਸ ਕੈਨੇਡਾ ਯੂਨੀਵਰਸ ਪੇਜੈਂਟ, ਦੈਨ ਸ਼ੀ ਵਿਲ ਕੰਪੀਟ ਫੋਰ ਮਿਸ ਯੂਨੀਵਰਸ। ਵੰਡਰਫੁਲ। ਸੋ ਇਸ ਇਜ਼ ਦ ਫਸਟ ਟਾਈਮ ਸ਼ੀ ਹੈਜ਼ ਕੰਪੀਟਿਡ ਔਰ ਸ਼ੀ ਹੈਜ਼ ਸਮ ਪ੍ਰੀਵੀਅਸ ਬੈਕਗ੍ਰਾਊਂਡ ਆਲਸੋ ਇਨ ਮਾਡਲਿੰਗ ਔਰ ਦੀਸ ਕਾਈਂਡ ਆਫ ਪੇਜੈਂਟਸ? ਨਹੀਂ ਜੀ, ਪਹਿਲੀ ਵਾਰੀ ਔਰ ਦੀ ਕੰਪੀਟੀਸ਼ਨ ਸੀ ਵੈਨ ਸ਼ੀ ਡਿਡ ਮਿਸ ਕੈਲਗਰੀ, ਇਟ ਵਾਸ ਹਰ ਫਰਸਟ ਕੰਪੀਟੀਸ਼ਨ। ਸ਼ੀ ਡਿਡ ਕੰਪੀਟ ਇਨ ਵੈਨ ਸ਼ੀ ਵਾਸ ਅ ਟੀਨੇਜਰ ਫਾਰ ਮਿਸ ਜੂਨੀਅਰ Calgary, but it wasn't something she thought that she would take it much further than that. So 2019, so 2019 has been a blessed year for the Sahani family, with the mother has. Being a getting a ministry and the daughter becoming Miss Calgary. Hanji ji, it's been a good year. We've Wonderful. Worked hard. Very nice. Absolutely. Work hard. Jo tusi kehne gaya. ਅੱਜ ਖਾਸ ਤੌਰ 'ਤੇ ਜਿਹੜੇ ਨੌਜਵਾਨ ਬੱਚੇ ਹੈਗੇ ਨੇ, ਇੰਸਟੈਂਟ ਸਕਸੈਸ ਲੱਭਦੇ ਹੈਗੇ ਨੇ, ਮੈਂ ਜ਼ਰੂਰ ਚਾਹਾਂਗਾ ਐਜ਼ ਅ ਮਦਰ ਆਫ ਰਮਨ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬੱਚਿਆਂ ਨੂੰ ਸਹੀ ਗਾਈਡੈਂਸ ਹਰ ਇੱਕ ਕੋਈ ਅੱਜ ਸਕਸੈਸ ਚਾਹੁੰਦਾ ਹੈ। ਜਿਹੜੀ ਜਰਨੀ ਕਈ ਵਾਰੀ ਅਸੀਂ ਉਸਦੇ ਵਿੱਚ ਕੀ ਕਰ ਰਹੇ ਹਾਂ ਉਹ ਧਿਆਨ ਨਹੀਂ ਦਿੰਦੇ, ਸਾਡਾ ਫੋਕਸ ਸਿਰਫ ਡੈਸਟੀਨੇਸ਼ਨ ਰਹਿ ਜਾਂਦਾ ਹੈ। ਬਟ ਇਟ ਇਜ਼ ਦ ਜਰਨੀ ਵਿੱਚ ਮੇਕਸ ਆਲ ਦ ਡਿਫਰੈਂਸ। ਜਦੋਂ ਅਸੀਂ ਖਾਸ ਤੌਰ 'ਤੇ ਜਦੋਂ ਅਸੀਂ ਆਪਣੇ ਕਲਚਰ ਦੀ ਗੱਲ ਕਰਦੇ, ਸਾਨੂੰ ਤਾਂ ਵੈਲਿਊਜ਼ ਨਾਲ ਜੋੜਿਆ ਗਿਆ, ਉਹ ਵੈਲਿਊਜ਼ ਨੂੰ ਕਈ ਵਾਰੀ ਅਸੀਂ ਕਹਿੰਦੇ, ਜਿਹਨੂੰ ਕਹਿੰਦੇ ਨੇ ਛਿੱਕੇ 'ਤੇ ਟੰਗ ਕੇ, ਅਸੀਂ ਕਹਿੰਦੇ ਨਹੀਂ ਅਸੀਂ ਪਹੁੰਚਣਾ ਹੈ ਉਸ ਮੁਕਾਮ ਤੱਕ, ਜੋ ਅੱਜ ਅਸੀਂ ਆਪਣੇ ਸਮਾਜ ਵਿੱਚ ਦੇਖ ਵੀ ਰਹੇ ਹਾਂ ਕਿ ਸਕਸੈਸ ਮਿਲ ਤਾਂ ਜਾਂਦਾ ਪਰ ਉਹ ਬਹੁਤੀ ਦੇਰ ਕਈ ਵਾਰੀ ਰਹਿੰਦਾ ਨਹੀਂ ਹੈਗਾ। ਵਟ ਵੁੱਡ ਬੀ ਯੋਰ ਗਾਈਡੈਂਸ ਟੂ ਦ ਯੰਗਰ ਜਨਰੇਸ਼ਨ ਐਂਡ ਸਪੈਸ਼ਲੀ ਦ ਗਰਲਸ? That's such a good question, Harpreet ji. Pehli gal jehdi success, instantaneous success doesn't exist. ਹਰੇਕ ਕਦਮ ਕਾਫੀ ਕੁਛ ਕੰਮ ਕਰਨਾ ਪੈਂਦਾ ਹੈ। ਔਰ ਮੈਂ ਵੀ ਹੁਣ ਮੈਂ ਤੁਹਾਨੂੰ ਦੱਸ ਰਹੀ ਸੀ ਇਨ ਆਰ ਪ੍ਰੀਵੀਅਸ ਸੈਗਮੈਂਟ ਕਿ ਮੈਂ ਗੁਰਦੁਆਰਾ ਸਾਹਿਬ ਮੈਂ ਸੇਵਾ ਕੀਤੀ ਸੀ, ਔਰ ਮੈਂ ਸਿੱਖੀ ਨਾਲ ਵੀ ਕਾਫੀ ਜੁੜੀ ਹਾਂ। ਐਂਡ ਜਿਹੜੇ ਸਾਡੇ ਆਰ 3 ਪਿਲਰਸ ਆਫ ਸਿੱਖਿਜ਼ਮ, ਨਾਮ ਜਪੋ, ਕਿਰਤ ਕਰੋ, ਵੰਡ ਕੇ ਚੱਕੋ। ਆਈ ਆਲਵੇਜ਼ ਫੋਕਸ ਕਿਰਤ ਕਰੋ,
work hard, right? There's no substitute for hard work. Absolutely. And main apne bachiyan nu vi ehi kehndi haan. Right. And vand ke chako, always give back to society. Mm-hmm. Make sure you do that, because if you do these two things together, success is guaranteed. Absolutely. Great. Wonderful. And is which jede sade darshak ne eh jada pageant hona hai ohde ch ki oh apna koi role nibha sakde ne, ya we just wait and watch for the announcement that Raman has been declared as the winner. Ki koi voting vera bhi hundi? Haan ji, voting hai. And main binti karangi saryan di, if they have time and if they have the resources, there is an online link. Shayad tusi Harpreet ji tusi share kar sakde ho Raman the video. Usse ek link hega jisse darshak voting kar sakde ho, and that will help her tremendously. Te kedi tareek to kedi tareek tak ho reha ji? I think the voting is there are 7 more days, but 15 tareek to 18 tareek tak pageant chalegi. There's 2 nights. Wonderful ji, it was a pleasure talking to you. Raman ta ithe hai nahi, par tusi nu substitute kita, par is video rahi assi apne is video rahi is todi gal baat to baad dikhawange darshakan nu video, taaki log apne aap nirna kar sakan. Thank you and best wishes. Thank you ji, thoda bahut bahut dhanwad ji. Thank you. I am Raman Sawhney and I'm Miss Calgary 2019. I'm a second generation Canadian and was brought up in a Punjabi Sikh family of hard working individuals who raised me with values of integrity, responsibility, and gratitude. Indian culture has been ingrained into my lifestyle from watching Bollywood movies, eating butter chicken, and dancing with my Bhangra team. I have been a competitive athlete my whole life, and as I continue to play basketball, I also coach my younger sister's team, just like my dad used to coach mine. As the oldest sibling living in a multi-generational household, the values I have learned have shaped me into the woman I am today. Communities are much like families, and I will continue expressing a positive attitude and outlook on our community and beyond. As I embark on my journey to Miss Universe Canada, I ask for your support, and I will continue to work hard in becoming a leader and an ambassador for Canada.